ਹੋਲਾ ਮਹੱਲਾ ਆ ਗਿਆ ਆਨੰਦਪੁਰ ਬਾਜਾ ਵਾਲੇ ਦਾ। ਸਾਰੀਆਂ ਸੰਗਤਾਂ ਨੂੰ ਬਈ ਲੱਖ ਲੱਖ ਹੋਣ ਵਧਾਈਆਂ। ਕਲਗੀਧਰ ਦਸ਼ਮੇਸ਼ ਪਿਤਾ ਨੇ ਚਿੱਠੀਆਂ ਕੱਲੀਆਂ ਜੀ। ਸੰਗਤਾਂ ਦੂਰੋਂ ਦੂਰੋਂ ਆਨੰਦਪੁਰ ਸਾਹਿਬ ਚ ਆਈਆਂ। ਕਿਧਰੇ ਢਾਡੀ ਉੱਚੀ ਹੈ ਕਾਲਾ ਕੇ ਗਾਮ ਦੇ। ਕਿਧਰੇ ਢਾਡੀ ਉੱਚੀ ਹੈ ਕਾਲਾ ਕੇ ਗਾਮ ਦੇ। ਮਾਤਾ ਗੁਜਰੀ ਜੀ ਦੇ ਲਾਲ ਦੀਆਂ ਵਡਿਆਈਆਂ। ਸਾਰੇ ਆਨੰਦਪੁਰ ਸਾਹਿਬ ਚ